ਦੋਹਰਾ ਤਾਬਰਾਨੀ ਤਿਉਂ ਹੀ ਕੀਓ ਜੁਗੀ ਅਹਿ ਲਿਓ ਬੁਲਾਏ ਲਾਉਣ ਡਾਰ ਭੂ ਖੋਦ ਕੈ ਗਹਿ ਤੈ ਦਇਓ ਦਬਾਏ ਚੌਪਈ ਜਾਏ ਨਿਰਪਤ ਪ੍ਰਤ ਬਚਨ ਉਚਾਰੇ ਯੁਗੀਆ ਮਾਟੀ ਲਈ ਤਿਹਾਰੇ ਮਰਤੀ ਬਾਰ ਬਚਨ ਯੋ ਕਹਿਓ ਸੋ ਮੈਂ ਦ੍ਰਿੜ ਕਰ ਜੀਵ ਮੈਂ ਗਹਿਓ ਮੋਰੀ ਕਹੀ ਭੂਪ ਸੋ ਕਹੀਓ ਹੋ ਤੁਮ ਬੈਠੇ ਗ੍ਰਹੀ ਮੈਂ ਰਹੀਓ ਹੋ ਇਨ ਰਾਨੀਨ ਕੋ ਤਾਪ ਨਾ ਦੀਜੋ ਹੋ ਰਾਜ ਯੋਗ ਦੋਨੋ ਹੀ ਕੀਜੋ ਹੋ ਪੁਨ ਮੋਸੋ ਇੱਕ ਬਚਨ ਉਚਾਰੋ ਜੋ ਨਿਰਿਪ ਕਹਿਓ ਨਾ ਕਰੇ ਤਿਹਾਰੋ ਤਾਂ ਪਾਛੇ ਇਹ ਬਚਨ ਉਚਰੀਆ ਹੋ ਰਾਜਾ ਜੂਕੇ ਤਾਪ ਕਹਿ ਹਰੀਆ ਹੋ ਜੋ ਤਿਨ ਕਹੀ ਸੁ ਪਾਛੇ ਕਹਿ ਹੋਂ ਤੁਮਰੇ ਸਗਲ ਭਰਮ ਕੋ ਦਹਿ ਹੋਂ ਅਬ ਸੁਨ ਲੈ ਤੈ ਬਚਨ ਹਮਾਰੋ ਜਾ ਤੇ ਰਹਿ ਹੈ ਰਾਜ ਤਿਹਾਰੋ ਦੋਹਰਾ ਸੁਤ ਬਾਲਕ ਤਰੁਣੀ ਤ੍ਰਿਆ ਤੈਂ ਤਿਆਗਤ ਸਭ ਸਾਜ ਸਭਿਦ ਕੀਓ ਕਸੂਤ ਗ੍ਰਹਿ ਕਿਉਂ ਕਰ ਰਹਿਸੀ ਰਾਜ ਪੂਤ ਪਰੇ ਲੋਟਤ ਧਰਨ ਤ੍ਰਿਆ ਪਰੀ ਬਿਲਲਾਏ ਬੰਦ ਭ੍ਰਿਤ ਰੋਦਨ ਕਰੈ ਰਾਜਬੰਸ ਤੇ ਜਾਏ ਚੌਪਈ ਚੇਲੇ ਸਵੈ ਆਨੰਦਿਤ ਭਏ ਦੁਰਬਲ ਹੁਤੇ ਪੁਸ਼ਟ ਹੋਵੈ ਗਏ ਨਾਥ ਨਿਰਪਹਿ ਜੋਗੀ ਕਰ ਲਿਆ ਹੈ ਦੁਆਰ ਦੁਆਰ ਕੇ ਟੂਕ ਮੰਗੈ ਹੈ ਦੋਹਰਾ ਨਿਰਿਪ ਕਹਿ ਜੋਗੀ ਭੇਸਦੈ ਅਬ ਹੀ ਲੀਏ ਹੈ ਨਾਥ ਯੋ ਮੂਰਖ ਜਾਣੇ ਨਹੀਂ ਕਹਾਂ ਭਈ ਤੇ ਸਾਥ ਸੁਤ ਬਾਲਕ ਤਵਨੀ ਤ੍ਰਿਆ ਕਿਉਂ ਨ੍ਰਿਪ ਛਾਡਤ ਮੋਹੇ ਚੇਰੀ ਸਭ ਰੋਦਨ ਕਰੇ ਦਇਆ ਨ ਉਪਜਤ ਤੋਹੇ ਸੁਨ ਰਾਨੀ ਤੋ ਸੋ ਕਹੋ ਬ੍ਰਹਮ ਗਿਆਨ ਕੋ ਭੇਦ ਜੋ ਕਾ ਸ਼ਾਸਤਰ ਸਿਮਰਤ ਕਹਿਤ ਔਰ ਉਚਾਰਤ ਬੇਦ ਚੌਪਈ ਸੁਤ ਹਿਤ ਕੈ ਮਾਤਾ ਦੁਲਰਾਵੈ ਕਾਲ ਮੂੰਡ ਪਰ ਦਾਂਤ ਬਜਾਵੈ ਵਹ ਨਿਤ ਲਖੈ ਪੂਤ ਬੜ ਜਾਵਤ ਲਹੇ ਨਾ ਮੂੜ ਕਾਲ ਨਿਜ ਕਾਵਤ ਲਹੇ ਨਾ ਮੂੜ ਕਾਲ ਨਿਜ ਕਾਵਤ ਦੋਹਰਾ ਕੋ ਮਾਤਾ ਬਨਤਾ ਸੁਤਾ ਪਾਂਚ ਤੱਤ ਕੀ ਦੇਹ ਦਿਵਸ ਚਾਰ ਕੋ ਪੇਖਨੋ ਅੰਤ ਖੇਹ ਕੀ ਖੇਹ ਚੌਪਈ ਪ੍ਰਾਣੀ ਜਨਮ ਪ੍ਰਥਮ ਜਬ ਆਵੈ ਬਾਲਾਪਨ ਮੈਂ ਜਨਮ ਗਵਾਵੈ ਤਰਨਾਪਨ ਵਿਖਿਅਨ ਕੈ ਕੀਨੋ ਕਬਹੁ ਨਾ ਬ੍ਰਹਮ ਤੱਤ ਕੋ ਚੀਨੋ ਦੋਹਰਾ ਬਿਰਧ ਭਏ ਤਨ ਕੰਪਈ ਨਾਮ ਨਾ ਜਪਿਓ ਜਾਏ ਬਿਨਾ ਭਜਨ ਭਗਵਾਨ ਕੇ ਪਾਪ ਗ੍ਰਹਿਤ ਤਨ ਆਏ ਮ੍ਰਿਤ ਲੋਕ ਮੈਂ ਆਏ ਕੈ ਬਾਲ ਬ੍ਰਿਧ ਕੋ ਹੋਏ ਊਚ ਨੀਚ ਰਾਜਾ ਪ੍ਰਜਾ ਜੀਅਤ ਨ ਰਹਿਸੀ ਕੋਏ ਰਾਨੀ ਐਸੇ ਬਚਨ ਸੁਨ ਭੂਮ ਪਰੀ ਮੁਰਛਾਏ ਪੋਸਤੀਆ ਕੀ ਨੀਂਦ ਜਿਉਂ ਸੋਏ ਨਾ ਸੋਇਓ ਜਾਏ ਜੋ ਉਪਜਿਓ ਸੋ ਬਿਨਸ ਹੈ ਜਗ ਰਹਿਬੋ ਦਿਨ ਚਾਰ ਸੁਤ ਬਨਤਾ ਦਾਸੀ ਕਹਾ ਦੇਖੋ ਤਤ ਵਿਚਾਰ ਛੰਦ ਪਤ ਪੂਤ ਨਾ ਤੇ ਰਹੈ ਵਿਜੈ ਪੂਤਨ ਤੇ ਪਈਐ ਪਤ ਪੂਤਨ ਤੇ ਰਹੈ ਵਿਜੈ ਪੂਤਨ ਤੇ ਪਈਐ ਦਿਰਭ ਕਪੂਤਨ ਜਾਏ ਰਾਜ ਸਪੂਤਨ ਬਹੁਰਈਐ ਪਿੰਡ ਪੁੱਤਰ ਹੀ ਦੇਹ ਪ੍ਰੀਤ ਪੂਤੋ ਉਪਜਾਵੈ ਹੈ ਬਹੁਤ ਦਿਨ ਕੋ ਬੈਰ ਗਯੋ ਪੂਤੈ ਬਹੁਰਾਵੈ ਹੈ ਜੋ ਪੂਤਨ ਕੋ ਛਾੜ ਨਿਰਪਤ ਤਪੱਸਿਆ ਕੋ ਜਾਵੈ ਪਰੈ ਨਰਕ ਸੋ ਜਾਏ ਅਧਿਕ ਤਨ ਮੈਂ ਦੁਖ ਪਾਵੈ ਨਾ ਕੋ ਹਮਾਰੋ ਪੂਤ ਨਾ ਕੋ ਹਮਰੀ ਕੋਈ ਨਾਰੀ ਨਾ ਕੋ ਹਮਾਰੋ ਪਿਤਾ ਨਾ ਕੋ ਹਮਰੀ ਮਹਿਤਾਰੀ ਨਾ ਕੋ ਹਮਾਰੀ ਭੈਣ ਨਾ ਕੋ ਹਮਰ ਕੋਈ ਭਾਈ ਨਾ ਕੋ ਹਮਾਰੋ ਦੇਸ਼ ਨਾ ਹੋ ਕਾਹੂ ਕੋ ਰਾਈ ਨਾ ਕੋ ਹਮਾਰੀ ਭੈਣ ਨਾ ਕੋ ਹਮਰੋ ਕੋਈ ਭਾਈ ਨਾ ਕੋ ਹਮਾਰੋ ਦੇਸ਼ ਨਾ ਹੋ ਕਾਹੂ ਕੋ ਰਾਈ ਬ੍ਰਿਥਾ ਜਗਤ ਮੈਂ ਆਏ ਜੋਗ ਬਿਨ ਜਨਮ ਗਵਾਇਓ ਤਜਿਓ ਰਾਜ ਅਰ ਪਾਟ ਯਹ ਜੀ ਰੇ ਮੋਹਿ ਭਾਇਓ ਤਜਿਓ ਰਾਜ ਅਰ ਪਾਟ ਜਹ ਜੀਅਰੇ ਮੋਹਿ ਭਾਇਓ ਜਨਨ ਜਠਰ ਮਹਿ ਆਏ ਪੁਰਖ ਬਹੁਤ ਦੁਖ ਪਾਵਹਿ ਮੂਤਰ ਧਾਮ ਕੋ ਪਾਏ ਕਹਿਤ ਹਮ ਭੋਗ ਕਮਾਵਹਿ
थूक त्रिया को चाट कहत अदरा मृत पायो वृथा जगत मैं जन्म बिना जगदीश गवायो रानी बाच रिख याही ते भये नृपत याही उपजाए ब्या साधिक सब चतुर एही मार्ग होए आए परसे या के बिना कहो जग मैं को आयो प्रथम ऐत पाप पाए बहर परमेश्वर पायो दोहरा अत चातुर रानी सुमत बाते कही अनेक रोगी के पथ ज्यो नृपत मानत पयो नायक राजा बाच छंद पुन राजे यो कही बचन सुन मेरो रानी ब्रह्म ज्ञान की बात कशु तै नैक न जानी कहां बापुरी त्रिया नेह जासो अत कर है महामूत्र को ताम बिहास आगे ते धर है दोहरा पुन राजे ऐसे कहियो सुनो राजकुमार जो योगी तुम सो कहियो सो मोहे कहो सुधार चौपई दुती बचन जोगी जो कहियो सो मैं हृदय बीच दृढ़ गहियो जो तुम कहो सो बचन बखानो तुम जो साच जान जी मानो मंदर एक उजार उसरिय है बैठ तहा तपस्या करिय है होत है और मूर्त धर ऐहो ब्रह्म ज्ञान नृप को समझै हो दोहरा बानी तहा आकाश की होवै है तुम्हें बनाए तब तुम सत पछानियो जोगी पहुंचो आए चौबई रानी बन में सदन सवारियो शात बीच रोजन एक धारियो जाके बिखे मनुख छप रहे जो चाहे चित चित मैं सो कहे बैठे तरे नजर नह आवे बानी नभ ही की लख जावे रानी तहा पुरख बैठायो अमित दर्ब दै ताहे सिखायो दोहरा एक पुरख चाकर हो तो नाम सिंह अनूप वह जुगिया की बैस थो ताकी सगल स्वरूप चौपई तासो कहो नृपह समझ है तुम जोगी आपह ठहरिय है क्यों हूं नृपह मोर कर लिया वह जो कश मुख मांग हो सो पाव हो दोहरा जब तासु ऐसे बचन रानी कहो बुलाए चतुर पुरख आगे हो तो सकल भेद गयो पाए जो बई तब रानी राजा पह आई लीने द्वै कंथा करवाई एक तुम धरो एक हो धर हो तुमरे संग तपस्या कर हो दोहरा जब रानी ऐसे कहो तब राजे मुस्काए जो तासो बाते करी सो तोहे कहो सुनाए सोइया है बन को बसबो दुख को कहो सुंदर तू संग क्यों निभै है शीत तुसार परे तन पै सो इतो तब तो हठ हू ना गह है साल तमाल बड़े जह ब्याल निहाल तिने बहुत ता बिललै है तू सो कुमार करी करतार सो हार परे तोहे कौन उठै है रानी बाच सीत समीर सहु तन पै सुन नाथ तुम्हें अब शाड़ ना जय हो साल तमाल बड़े जह ब्याल निहाल तिने कश ना डर पै हो राज तजो सज साज तपो तन लाज तरे पुरब संग सदै हो बात एह दुखात सहो बन नाए के संग पात चबै हो राजा बाच बात एह दुख गात सहो बन नायक कै संग पात चबै हो राजा बाच दोहरा राज भली बिद राखियो हो नाथ सुमरियो हो नित सुत सेवा नित कीजियो हो बचन धारियो हो चित सोइया राज तजो सज साज तपो तन काजन बासव की ठकुराई काज ना बासव की ठकुराई असव असव दांत बने बन बारण चाहत हो ना कशु प्रवताई बालक बार तजे बरनार तजो असरार यह ठहराई जाए बसो बन मैं सुख सो सुन सुंदर आज यह मन भाई दोहरा जो स्त्री पत छाड़ के बस धाम के माहे तिनको आगे स्वर्ग के भीतर पैठ बनाहे तिनको आगे स्वर्ग के भीतर पैठ बनाहे रानी बाच कबित
बालकन बोरों राज इंद्र हु को शूरों और भूखनन तोरो कठिनाई ऐसी झल हों पात फल खै हो सिंह साप ते न डरै हो नाहे बिना प्राण प्यारे के हिमाचल मैं गल हो जो ना हो सो है हो मुख देखो पाछे चली जय हो ना तो बिरहाग्न की आग बीच बल हो कौन काज राज हु को साज महाराज बिन नाथ जू तिहारे रहे रहो चले चल हो सवैया देश तजो कर पेस तपो तन केस मरोर जटान सवारो लेस करो ना कशु तन को प्रभ की पनिया पर फै तनवारो बालक क्रूर करो एक ओर सो बस्त्रन शोर कै राम संवारो इंद्र को राज नहीं मोहे काज बिना महाराज सवै कर जारो अंगन मैं सज हो भगवे पट हाथ बिखै चिपिया गह लै हो मुंदरन कान धरे अपने तब मूरत पिछह मांगा गह हो नाथ चलो तुम ठौर जहां हमहू तेह ठौर बिखै चल जाय हो धाम रहो न बात कहो पट फार सबे अब जोगन हुए हो राजा बाच रानी को रूप निहार महीपत सोच विचार चक्यो चित माही राज करो सुख सो सुन सुंदर तोहे तजे लड़का मर जाही सो ना मिटे ना हटे बनते नृपचार पशोर भले अवगाही मात परी बिल्ला तरा पर नार हटी हट छाड़त नाही अड़िल जब रानी नृप लखी सत जोगन पई शोर ना चलियो धाम संग अपने लई धार जो को भेस मात पह आयो हो भेस जोग नृप हीर सबन दुख पायो दोहरा विद्या दीजिए दास को मन को करे प्यान वेद विधानन त्याए हो जो भव के भगवान माता बाच सवैया पूत रहो बल जाओ कशु दिन पूत रहो बल जाओ कशु दिन पाल करो इन देसन को तोहे क्यों कर जान कहो मुखते अत ही दुख लागत है मन को गृह ते तोहे काढ़ इतो सुख छाड़ कहाँ कह हो इन लोगन को सुन साज सबूत कहो मुखते तोहे कैसे कह देउ विदा बन को चौबई राज करो सुत बन ना पधारो मेरो कहो मंत्र बिचारो लोगन के कहबो अनुसरिये राज जो कर ही मह करिये राजा बाच दोहरा मातह शीश चकाए कै बुन पुन बोल्यो नृप बैन ऊच नीच राजा प्रजा जय है जम के ऐन सवैया मात की बात न मानी कशु तज रोवत ही रनवास है आयो आवत ही तिज लोग बुलाए जदो तन हो घर मोसो लुटायो संग लय बनुतापनी बन कै जुगिया बन ओर सिधायो त्याग कै देश पयो अथ तीस भजो जगतीस है भजो जगतीस यह ठहरायो कवित लांबी लांबी साल जहां ऊंचे बट ताल तहां ऐसी ठौर तप को पधारे ऐसो कौन है जागी प्रभा देख प्रभा खांडव की फीकी लागे नंदन निहार बन ऐसो भजे मौन है तारन की कहां नैक नब ना निहारे जाए सूरज की जो तहां चंद्र की ना जौन है देव ना निहारे दैत को ना बिहारे जहां पंछी की ना गमता पंछी की ना गम तहां चीटी को ना गौन है चौपाई जब ऐसे बन में दू गए हीरत तवन महल को पाए तुरत ताहे निर्वचन सुनायो तप को भलो ठौर हम पायो रानी बाच या मैं बैठ तपस्या कर है राम राम मुक्ते उचर है या कर मैं दिन कितक बितै है पश्चिमी भूत भाव सब कह है दोहरा रानी जाहे बुलाए कह भेद कहो समझाए वह पुरख जुगिया बनो नृपह मिलत पयो आए चौपई नृप को त्रियह कहो समझाई जोगी वह पहुंचो आई मर्त बचन मोसो तिन कहो सो मैं आज साज कर लहो दोहरा उठ राजा पायन पर्यो ता कह गुरु पछान बैठ गोष्ट दोनों करी सो मैं कहत बखान जोगी बाच
ਨਾਏ ਨਦੀ ਸੋ ਜੋ ਨ੍ਰਿਪਤ ਬੈਠੋ ਗੇ ਹਾਂ ਆਏ ਤਬ ਤੁਮ ਸੋ ਮੈਂ ਭਾਖੋ ਬ੍ਰਹਮਵਾਦ ਸਮਝਾਏ ਚੌਪਈ ਐਸੇ ਜਤਨ ਨ੍ਰਿਪ ਨ੍ਰਿਪਤ ਕੋਟਾ ਰਿਓ ਸ਼ਾਤ ਵਿਖੇ ਇੱਕ ਨਰ ਪੈਠਾ ਰਿਓ ਸਾਧ ਸਾਧ ਇਹ ਬਚਨ ਸੁਨ ਕਹਿਓ ਤੀਨ ਵਾਰ ਕਹਿ ਕੇ ਚੁੱਪ ਰਹੀਓ ਸਾਧ ਸਾਧ ਇਹ ਬਚਨ ਸੁਨ ਕਹਿਓ ਤੀਨ ਵਾਰ ਕਹਿ ਕੇ ਚੁੱਪ ਰਹੀਓ ਨਾਏ ਧੋਏ ਰਾਜਾ ਜਬ ਆਇਓ ਤਬ ਤਿਹ ਨਰ ਯੋ ਬਚਨ ਸੁਣਾਇਓ ਸੁਨ ਨ੍ਰਿਪ ਜਬ ਮਾਟੀ ਮੈਂ ਲਈ ਧਰਮ ਰਾਜ ਆਗਿਆ ਮੋਹਿ ਦਈ ਦੋਹਰਾ ਤੈ ਰਾਜਾ ਕੋ ਤੀਰ ਤਾਜ ਕਿਉਂ ਆਇਓ ਇਹ ਠੌਰ ਮੋਸੋ ਬਿਰਥਾ ਬਖਾਨੀਐ ਸੁਨ ਜੋਗਿਨ ਸਿਰ ਮੌਰ ਚੌਪਈ ਧਰਮਰਾਜ ਮੋਹਿ ਬਚਨ ਉਚਾਰੇ ਸੋ ਹੋਂ ਕਹਿ ਤੋ ਤੀਰ ਤਿਹਾਰੇ ਮੋਰੀ ਕਹੀ ਰਾਵ ਸੋ ਕਹੀ ਉਹ ਨਾਤਰ ਭ੍ਰਮਤ ਨਰਕ ਮਹਿ ਰਹੀ ਉਹ ਜੈਸੇ ਕੋਟ ਜਗ ਤਪ ਕੀਨੂ ਤੈਸੋ ਸਾਜ ਨਿਆਇ ਕਰ ਦੀਨੂ ਨਿਆਇ ਸ਼ਾਸਤਰ ਲੈ ਰਾਜ ਕਮਾਵੇ ਤਾਂ ਕਿ ਨਿਕਟ ਕਾਲ ਨਹਿ ਆਵੇ ਦੋਹਰਾ ਜੋ ਨ੍ਰਿਪ ਨਿਆਇ ਕਰੇ ਨਹੀਂ ਬੋਲਤ ਝੂਠ ਬਣਾਏ ਰਾਜ ਤਿਆਗ ਤਪੱਸਿਆ ਕਰੇ ਪਰੇ ਨਰਕ ਮਹਿ ਜਾਏ ਬ੍ਰਿਧ ਮਾਤ ਅਰਤਾਤ ਕੀ ਸੇਵਾ ਕਰੀਓ ਨਿਤ ਤਿਆਗ ਨਾ ਬਨ ਕੋ ਜਾਈਐ ਯਹ ਧਰਮ ਸੁਨ ਮਿਤ ਜੋ ਹੋ ਜੋਗੀ ਵਹਿ ਹੋ ਪਠੇ ਦਿਓ ਧਰਮ ਰਾਏ ਤੋ ਇਹਾ ਬੋਲੇ ਤੁਰਤ ਆਪਣੋ ਰੂਪ ਛਪਾਏ ਜਬ ਜੋਗੀ ਐਸੇ ਕਹਿਓ ਤਾਹੇ ਭੇਦ ਸਮਝਾਏ ਸਤ ਸਤ ਤਬ ਤਿਨ ਕਹਿਓ ਤੀਨ ਵਾਰ ਮੁਸਕਾਏ ਜੀਵੋ ਜਗ ਕੋ ਸਹਿਜ ਹੈ ਯਹ ਕਠਨ ਦੁਐ ਕਾਮ ਪ੍ਰਾਤ ਸੰਭਰਬੋ ਰਾਜ ਕੋ ਰਾਤ ਸੰਭਰਬੋ ਰਾਮ ਚੌਪਈ ਮਹਾਰਾਜ ਐਸੀ ਸੁਨਬਾਨੀ ਚਿਤ ਕੇ ਵਿਖੇ ਸਾਚ ਕਰਮਾਨੀ ਦਿਨ ਕੋ ਰਾਜ ਆਪਨੋ ਕਰ ਹੋ ਪਰੇ ਰਾਤਰ ਕੇ ਰਾਮ ਸੰਭਰ ਹੋ ਰਾਣੀ ਮਹਾਰਾਜ ਸਮਝਾਇਸ ਜੋਗ ਮਾਰਗ ਤੇ ਛਲ ਬਹੁਰਾਇਸ ਨ੍ਰਿਪ ਧਰ ਬਸਤਰ ਧਾਮੈ ਆਇਓ ਬਹੁਰ ਆਪਨੋ ਰਾਜ ਕਮਾਇਓ ਦੋਹਰਾ ਜੀਤੇ ਜੁਗੀਆ ਮਾਰਿਓ ਭੂਕੇ ਬਿਖੇ ਗਡਾਏ ਤ੍ਰੀ ਨ੍ਰਿਪ ਕੋ ਬਹੁਰਾਇਓ ਐਸੋ ਚਰਿਤ ਬਣਾਏ ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰੀਆ ਚਰਿਤ੍ਰੇ ਮੰਤਰੀ ਭੂਪ ਸੰਵਾਦੇ ਇਕਾਸੀ ਵੋ ਚਰਿਤ੍ਰ ਸਮਾਪਤ ਮਸਤ ਸੁਭ ਮਸਤ ਅਫਿਊ ਚੌਪਈ ਜਹਾਂਗੀਰ ਆਦਲ ਮਰ ਗਯੋ ਸਾਹੇ ਜਹਾਂ ਹਜ਼ਰਤ ਜੂ ਭਯੋ ਦਰੀਆ ਖਾਂ ਪਰ ਅਧਿਕ ਰਸਾਇਓ ਮਾਰਨ ਕਹਿਓ ਹਾਥ ਨਹਿ ਆਇਓ ਦੋਹਰਾ ਤੇ ਹਜ਼ਰਤ ਮਾਰਨ ਚਾਹੇ ਹਾਥ ਨਾ ਆਵੈ ਨਿਤ ਰਾਤ ਦਿਵਸ ਜਾਗਤ ਉਠਤ ਬਸਤੋ ਸੋਭ ਤੇ ਚਿੱਤ ਸਾਹ ਜਹਾਂ ਜੂ ਪਲੰਘ ਪਰੇ ਪਰ ਸੋਤ ਉਠਿਓ ਬਰਰਾਏ ਦਰੀਆ ਖਾਂ ਕੋ ਮਾਰਿਓ ਕਰਕੇ ਕਰੂਰ ਉਪਾਏ ਚੌਪਈ ਸੋਵਤ ਸਾਹਾਂ ਜਹਾਂ ਬਰਰਾਇਓ ਜਾਗਤ ਹੁਤੀ ਬੇਗਮ ਸੁਨ ਪਾਇਓ ਚਿੰਤਾ ਕਰੀ ਸਤਰ ਕੋ ਮਰੀਏ ਪਤ ਕੋ ਸੋਕ ਸੰਤਾਪ ਨਿਵਰੀਏ ਬੇਗਮ ਬਾਚ ਟੂੰਬ ਪਾਪ ਹਜ਼ਰਤ ਹੈ ਜਗਾਇਓ ਤੀਨ ਕੁਰਨ ਸਹਿ ਕਰ ਸਿਰ ਨਿਆਇਓ ਜੋ ਤੁਮ ਕਹਿਓ ਸੋ ਮੈਂ ਵਿਚਾਰਿਓ ਦਰੀਆ ਖਾਂ ਕਹਿ ਜਾਨੋ ਮਾਰਿਓ ਦੋਹਰਾ ਮੁਸ਼ਕਲ ਹਨਨ ਹਰੀਫ ਕੋ ਕਬਹੂ ਨਾ ਆਵੈ ਦਾਵ ਜੜ ਕੋ ਕਹਾਂ ਸੰਘਾਰ ਬੋ ਜਾ ਕੋ ਰਿਜਲ ਸੁਭਾਵ ਸੂਰਠਾ ਸਿਆਨੀ ਸਖੀ ਬੁਲਾਏ ਪਠਈ ਮੰਤਰ ਸਿਖਾਏ ਕੈ ਦਰੀਆ ਖਾ ਕੋ ਜਾਏ ਲਿਆਇਓ ਚਰਿਤ ਬਣਾਏ ਕੈ ਚੌਪਈ ਸਿਆਨੀ ਸਖੀ ਸਮਝ ਸਭ ਗਈ ਦਰੀਆ ਖਾ ਕੇ ਜਾਤ ਗ੍ਰਹਿ ਭਈ ਗੋਸੈ ਬੈਠ ਸੁਮੰਤਰ ਬਤਾਇਓ ਤਬ ਗ੍ਰਹਿ ਮੈਂ ਬੇਗਮਹਿ ਪਠਾਇਓ ਦੋਹਰਾ ਰੂਪ ਤਿਹਾਰੋ ਹੀਰ ਕੈ ਬੇਗਮ ਰਹੀ ਲਵਾਏ ਹੇ ਤੁਹਾਰੇ ਮਿਲਨ ਕੇ ਮੋਕੋ ਦਇਓ ਪਠਾਏ ਹਜ਼ਰਤ ਤ੍ਰੀ ਕੋ ਚੋਰ ਚਿੱਤ ਕਹਾਂ ਫਿਰਤ ਹੋ ਐਂਠ ਬੇਗ ਬੁਲਾਇਓ ਬੇਗਮਹਿ ਚਲੋ ਦੇਗ ਮਹਿ ਬੈਠ ਸ਼ਰੀਆ ਉਰਦਾ ਬੇਗਨੀ ਖੋਜੇ ਜਹਾਂ ਅਨੇਕ ਪੰਖੀ ਫਟਕ ਸਕੇ ਨਹੀਂ ਪਹੁੰਚੇ ਮਨੁੱਖ ਨਾ ਏਕ ਚੌਪਈ ਕਾਹੂ ਦ੍ਰਿਸ਼ਟ ਤਹਾਂ ਜੋ ਪਰੈ ਟੂਕ ਟੂਕ ਹਜ਼ਰਤ ਤਿਹ ਕਰੇ ਗ੍ਰਹਿ ਕੋ ਪਲਟ ਬਹੁਰ ਨਹਿ ਆਵੈ ਹਨਿਓ ਭਾਂਗ ਕੇ ਭਾਰੇ ਜਾਵੈ ਦੋਹਰਾ ਤਹਾਂ ਪਹੁੰਚਣ ਕੋ ਕਛੂ ਪਈਅਤ ਨਹੀਂ ਉਪਾਏ ਚਲੋ ਦੇਗ ਮੈਂ ਬੈਠ ਕੇ ਜਾ ਤੇ ਲਖਿਓ ਨਾ ਜਾਏ ਚੌਪਈ
ਬੇਗਮ ਜਪਤੇ ਤੁਮੇ ਨਿਹਾਰਿਓ, ਖਾਨ ਪਾਨ ਸਭ ਕਛੁ ਬਿਸਾਰਿਓ, ਲਗਨ ਲਗੇ ਬਿਹਬਲ ਹੋਇ ਗਈ, ਗ੍ਰਹਿ ਕੋ ਛਾੜ ਦਿਵਾਨੀ ਭਈ, ਸੀਸ ਫੂਲ ਸਿਰ ਪਰ ਜਬ ਧਾਰੈ, ਕੋਟ ਸੂਰ ਜਨ ਚੜ੍ਹੈ ਸਵਾਰੈ, ਜਬੈ ਬਿਹਸ ਕੇ ਬਿਰੀ ਚਬਾਵੈ, ਦੇਖ ਪੀਕ ਕੰਠ ਮਹਿ ਜਾਵੈ, ਦੇਖੀ ਪੀਕ ਕੰਠ ਮਹਿ ਜਾਵੈ ਦੋਹਰਾ, ਹਜ਼ਰਤ ਤੇਹ ਪੂਛੇ ਬਿਨਾ ਕਛੁ ਨਾ ਉਚਰਤ ਬੈਨ, ਲਾਲ ਭਏ ਬੇ ਸੰਭਾਲ ਮਨ, ਹੀਰ ਬਾਲ ਕੇ ਨੈਣ, ਤਾਕੋ ਤੁਮਰੋ ਰੂਪ ਲਖ, ਪੁਲਕ ਪਸੀਜਿਓ ਅੰਗ, ਬੇ ਸੰਭਾਲ ਭੂਪੈ ਗਿਰੀ, ਜਨ ਕਰ ਡਸਿਓ ਭੁਜੰਗ, ਖਾਨ ਸੁਨਤ ਤ੍ਰੀ ਬਾਤ ਕੋ, ਮਨ ਮਹਿ ਭਕ ਭਇਓ ਖੁਸ਼ਾਲ, ਜਿਉ ਤੁਮ ਕਹੋ ਤਿਵੈਂ ਚਲੋ, ਮਿਲੋ ਜਾਏ ਤਤਕਾਲ, ਚੌਪਈ ਜਹਿ ਜੜ ਬਾਤ ਸੁਨਤ ਹਰ ਖਯੋ, ਦੁਰਬਲ ਹੁਤੋ ਪੁਸ਼ਟ ਹੋਇ ਗਯੋ, ਜੋ ਤੁਮ ਕਹੋ ਸੋ ਕਾਜ ਕਮਾਈਐ, ਬੇਗਮ ਸੀ ਭੋਗਨ ਕਹਿ ਪਈਐ ਦੋਹਰਾ, ਹਜ਼ਰਤ ਜਾ ਕੇ ਮੂਰਤ ਲਖ, ਰਹਿਓ ਪ੍ਰੇਮ ਸੋ ਪਾਗ, ਸੋ ਹਮ ਸੋ ਅਟਕਤ ਭਈ ਧਨ ਹਮਾਰੇ ਭਾਗ, ਚੌਪਈ ਇਹ ਸੁਨ ਭੇਦ ਚਿਤ ਮਹਿ ਰਾਖਿਓ, ਔਰ ਮਿੱਤਰ ਤਨ ਪ੍ਰਗਟ ਨਾ ਭਾਖਿਓ, ਪ੍ਰਥਮ ਦੇਗ ਮੈਂ ਬਸਤਰ ਬਿਛਯੋ, ਤਾਂ ਮੈਂ ਬੈਠ ਆਪ ਪੁਨ ਗਯੋ ਦੋਹਰਾ, ਖਾਨ ਤਿਹਾਰੋ ਰੂਪ ਲਖ, ਬੇਗਮ ਰਹੀ ਲੁਭਾਏ, ਸਾਹਿ ਜਹਾਂ ਕੋ ਛੋੜ ਕਹਿ ਤੋ ਪਰ ਗਈ ਬਕਾਏ, ਚੌਪਈ ਤੌਨ ਪਠਾਨ ਦੇਗ ਮਹਿ ਡਾਰਸ, ਲੈ ਹਜ਼ਰਤ ਗ੍ਰਹਿ ਓਰ ਸਿਧਾਰਸ, ਦੇਖਤ ਲੋਕ ਸਵੈ ਤਹਿ ਜਾਵੈ, ਵਾਕੋ ਭੇਦ ਨਾ ਕੋ ਪਾਵੈ, ਲੈ ਬੇਗਮ ਕੇ ਪਾਸ ਉਤਾਰਿਓ, ਬੇਗਮ ਤਾਕੋ ਦਾਰਦ ਮਾਰਿਓ, ਸਖੀ ਭੇਜ ਪਤ ਲਇਓ ਬੁਲਾਈ, ਕਾਨ ਲਾ ਕੇ ਬਾਤ ਜਿਤਾਈ ਦੋਹਰਾ, ਸਖੀ ਭੇਜ ਪਤ ਸਾਹ ਕੋ ਲੀਨੋ ਨਿਕਟ ਬੁਲਾਏ, ਜੋ ਚਾਹੋ ਸੋ ਕੀਜੀਐ, ਦੀਨੀ ਦੇਗ ਦਿਖਾਏ, ਚੌਪਈ ਜਬ ਬੇਗਮ ਕਹਿ ਚਰਿਤ ਬਖਾਨਿਓ, ਪ੍ਰਾਨਣ ਤੇ ਪਿਆਰੀ ਤੇ ਜਾਨਿਓ, ਪੁਨ ਕਾਸ਼ ਕਹਿਓ ਚਰਿਤ੍ਰ ਹੈ ਕਰੀਐ, ਪੂਛ ਕਾਜੀਐ ਯਾ ਕਹਿ ਮਰੀਐ ਦੋਹਰਾ, ਤਾਂ ਬੇਗਮ ਤੇ ਸਗੀ ਸੋ ਐਸੇ ਕਹਿਓ ਸਿਖਾਏ, ਭੂਪ ਭਾਖ ਇਹ ਗਾਡੀਓ ਚੌਂਕ ਚਾਂਦਨੀ ਜਾਏ, ਚੌਪਈ ਤੇਹ ਤ੍ਰੀ ਲਏ ਹਨਨ ਕੋ ਆਵੈ, ਮੂਰਖ ਪਰਿਓ ਦੇਗ ਮੈਂ ਜਾਵੈ, ਜਾਣੇ ਆਜ ਬੇਗਮ ਮਹਿ ਪੈ ਹੋ, ਕਾਮ ਕਲਾ ਤੇ ਸਾਥ ਕਮੈ ਹੋ, ਲਏ ਦੇ ਕੋ ਆਵੈ ਕਹਾਂ ਕਾਜੀ ਮੁਕਤੀ ਸਭ ਹੈ ਜਹਾਂ, ਕੋਟ ਵਾਰ ਜਹ ਕਸ਼ਟ ਦਿਖਾਵੈ, ਬੈਠ ਚਤੌਰੇ ਨਿਆਉ ਚੁਕਾਵੈ ਦੋਹਰਾ, ਸਖੀ ਬਾਜ ਭੂਤ ਏਕ ਇਹ ਦੇਗ ਮੈਂ, ਕਹੋ ਕਾਜੀ ਕਿਆ ਨਾਏ, ਕਹੋ ਤੋ ਯਾ ਕੋ ਗਾਡੀਐ, ਕਹੋ ਤੋ ਦੇਉ ਜਰਾਏ, ਤਬ ਕਾਜੀ ਐਸੇ ਕਹਿਓ ਸੁਨ ਸੁੰਦਰ ਮਮ ਬੈਨ, ਯਾ ਕੋ ਜੀਅ ਤਹਿ ਗਾਡੀਐ, ਛੂਟੇ ਕਿਸੁ ਹਨੇ ਨਾ, ਕੋਟ ਵਾਰ ਕਾਜੀ ਜਬੈ ਮੁਫਤੀ ਆਏ ਸਕੀਨ, ਦੇਖ ਸਹਿ ਤੈ ਭੂਤ ਕਹਿ ਗਾਡ ਗੋਰ ਮਹਿਦੀਨ, ਜੀਤ ਰਹਿਓ ਦਲ ਸਾਹ ਕੋ, ਗਯੋ ਖਜ਼ਾਨਾ ਖਾਏ, ਸੋ ਛਲ ਸੋ ਤ੍ਰੀ ਭੂਤ ਕਹਿ ਦੀਨੋ ਗੋਰ ਗਡਾਏ, ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤ੍ਰੇ ਮੰਤਰੀ ਭੂਪ ਸੰਵਾਦੇ, ਬਿਆਸੀ ਸਵੋ ਚਰਿਤ੍ਰ ਸਮਾਪਤ, ਮਸੋ ਮਸਤਫਿਊ ਦੋਹਰਾ, ਰਾਜੌਰੀ ਕੈ ਦੇਸ ਮੈਂ, ਰਾਜਪੁਰੋ ਇੱਕ ਗਾਉ, ਤਹਾਂ ਏਕ ਗੂਜਰ ਬਸੈ, ਰਾਜ ਮਲ ਤਿਹ ਨਾਉ, ਚੌਪਈ ਰਾਜੋ ਨਾਮ ਏਕ ਤਿਹ ਨਾਰੀ, ਸੁੰਦਰ ਅੰਗ ਬੰਸੁ ਜਿਆਰੀ, ਤਿੰਨ ਇੱਕ ਨਰਸੋ ਨੇਹ ਲਗਾਇਓ, ਗੂਜਰ ਭੇ ਤਵੈ ਲਖ ਪਾਇਓ, ਜਾਰ ਲਖਿਓ ਗੂਜਰ ਮੋਹਿ ਜਾਨਿਓ, ਅਦਕ ਚਿਤ ਭੀਤਰ ਡਰ ਮਾਨਿਓ, ਛਾਂਡ ਗਾਮ ਤੇ ਅਨਤ ਸੁਨਾਇਓ, ਬਹੁਰ ਨਾ ਤਾਕੋ ਦਰਸ ਦਿਖਾਇਓ ਦੋਹਰਾ, ਰਾਜੋ ਬਿਛੁਰੇ ਯਾਰ ਕੇ ਚਿਤ ਮੈਂ ਭਈ ਉਦਾਸ, ਨਿਤ ਚਿੰਤਾ ਮਨ ਮੈਂ ਕਰੇ ਮੀਤ ਮਿਲਣ ਕੀ ਆਸ, ਚੌਪਈ ਯਹ ਸਭ ਭੇਦ ਗੂਜ ਰਹਿ ਜਾਨਿਓ, ਤਾਸੋ ਪ੍ਰਗਟ ਨਾ ਕਛੁ ਬਖਾਨਿਓ, ਜਿੰਤਾ ਯਹ ਕਰੀ ਮਨ ਮਾਹੀ, ਆ ਕੇ ਧਨ ਛੋਟੋ ਗ੍ਰਹਿ ਨਾਹੀ ਦੋਹਰਾ, ਪਤੀਆ ਲਿਖੀ ਬਨਾਏ ਕੈ ਤਵਨ ਮੀਤ ਕੇ ਨਾਮ, ਏਕ ਅਤਿਥ ਕੇ ਹਾਥ ਦੈ ਪਠੀ ਤ੍ਰਿਆ ਕੇ ਧਾਮ, ਚੌਪਈ ਜਾ ਪਤੀਆ ਤਿਨ ਸ਼ੋਰ ਬਚਾਈ, ਮੀਤ ਨਾਮ ਸੁਨ ਕੰਠ ਲਗਾਈ, ਯਹ ਯਾਰ ਲਿਖ ਤਾਹ ਪਠਾਇਓ, ਤੁਮ ਬਿਨ ਅਦ ਕਸ਼ਟ ਹਮ ਪਾਇਓ, ਪਤੀਆ ਮੈਂ ਲਿਖ ਯਹ ਪਠਾਇਓ, ਤੁਮ ਬਿਨ ਹਮ ਸਭ ਕਿਛ ਬਿਸਰਾਇਓ, ਹਮਰੀ ਸੁਧ ਆਪਨ ਤੁਮ ਲੀਜੋ, ਕਾਸ਼ ਤਨ ਘਾਟ ਪਠੈ ਮੋਹਿ ਦੀਜੋ ਦੋਹਰਾ,
ਸੁਨਤ ਬਾਤ ਮੂਰਖ ਤ੍ਰਿਆ ਚਿਤ ਮੈਂ ਭਈ ਪ੍ਰਸੰਨ ਮੀਤ ਚਿਤਾਰੇ ਵਾਜ ਮੋਹੇ ਧਰਨੀ ਤਲ ਹੋ ਧੰਨ ਚਉ ਭਈ ਭੇਜ ਕਾਹੂ ਤ੍ਰੀ ਇਹ ਸਿਖਾਇਓ ਲਿਖ ਪਤੀਆ ਮੈਂ ਇਹ ਪਠਾਇਓ ਪ੍ਰਾਤ ਸਮੇਂ ਪਿਛਵਾਰੀ ਐਹੋ ਦਹੂ ਹਾਥ ਪਏ ਤਾਲ ਬਜੈ ਹੋ ਜਬ ਤਾਰੀ ਸ਼ਰਵਣ ਸੁਨ ਪਈਓ ਹੋ ਤੁਰਤ ਤਹਾਂ ਆਪਨ ਉਠ ਆਈਓ ਹੋ ਕੰਧ ਕਾਂਧ ਉੱਪਰ ਕਰ ਥੈਲੀ ਲੈ ਹੋ ਮੇਰੋ ਕਹਿਓ ਮਾਨ ਤ੍ਰੀ ਲੈ ਹੋ ਜਾ ਕਾਂਧ ਉੱਪਰ ਕਰ ਥੈਲੀ ਲਈਓ ਹੋ ਮੇਰੋ ਕਹਿਓ ਮਾਨ ਤ੍ਰੀ ਲਈਓ ਹੋ ਪ੍ਰਾਤ ਸਮੇਂ ਤਾਰੀ ਤਿੰਨ ਕਰੀ ਸੋ ਧੁਨ ਕਾਂਧ ਤ੍ਰਿਆ ਕੇ ਪਰੀ ਥੈਲੀ ਕਾਂਧ ਉੱਪਰ ਕਰ ਡਾਰੀ ਭੇਦ ਨਾ ਲਖਿਓ ਦੈਵ ਕੀ ਮਾਰੀ ਦੋਹਰਾ ਯੋਹੀ ਬਾਰ ਛੇ ਸਾਧ ਕਰ ਲਇਓ ਦਰਬ ਸਭ ਸ਼ੀਨ ਭੇਦ ਨਾ ਮੂਰਖ ਤ੍ਰੀ ਲਿਖਿਓ ਕਹਾਂ ਯਤਨ ਹਕੀਨ ਚਉ ਪਈ ਆਹੀ ਯਤਨ ਸਗਲ ਤਨ ਹਰਿਓ ਰਾਨੀ ਹੋ ਤੇ ਰੰਗ ਤੇਹ ਕਰਿਓ ਹਾਥ ਮਿੱਤਰ ਕੇ ਦਰਬ ਨਾ ਆਇਓ ਨਾਹਕ ਆਪਣੋ ਮੂੰਡ ਮੰਡਾਇਓ ਇਤ ਸ੍ਰੀ ਚਰਿੱਤਰ ਪਖਿਆਨੇ ਪੁਰਖ ਚਰਿੱਤਰੇ ਮੰਤਰੀ ਭੂਪ ਸੰਵਾਦੇ 83 ਸਵੋ ਚਰਿੱਤਰ ਸਮਾਪਤ ਮਸੋ ਮਸਤਫਿਉ ਦੋਹਰਾ ਮਹਾਰਾਸ਼ਟਰ ਕੇ ਦੇਸ਼ ਮੈਂ ਮਹਾਰਾਸ਼ਟਰ ਪਤਰਾਵ ਦਰਬ ਟਾਵੇ ਗੁੰਜਨਨ ਕਰਤ ਕਬਨ ਕੋ ਭਾਵ ਚੌਪਈ ਇੰਦਰਮਤੀ ਤਾਕੀ ਪਟਰਾਨੀ ਸੁੰਦਰ ਸਗਲ ਭਵਨ ਮੈਂ ਜਾਨੀ ਅਤ ਰਾਜਾ ਤਾਕੇ ਬਸ ਰਹੇ ਜੋ ਵੋ ਕਹੇ ਵਹਿ ਨਿਰਪ ਕਹੇ ਦੋਹਰਾ ਮੋਹਨ ਸਿੰਘ ਸਪੂਤ ਸੁਭ ਦਰਾਵੜ ਦੇਸ਼ ਇਸ ਮਹਾਰਾਸ਼ਟਰ ਆਤ ਨਗਰ ਮੈਂ ਗਇਓ ਤਿਤ ਕੇ ਭੇਸ ਚਉ ਪਈ ਜਬ ਰਾਨੀ ਤੇ ਹੋਰ ਨਿਹਾਰਿਓ ਯਹ ਆਪਣੇ ਹਿਰਦੇ ਵਿਚਾਰਿਓ ਜੋਗਿਨ ਯਹ ਰਾਜਾ ਸੋ ਲਹੀਐ ਭੇਜ ਮਾਨੁਸ ਮਾਨੁਸਨ ਯਾ ਕੋ ਗਹੀਐ ਦੋਹਰਾ ਭੇਜ ਮਾਨੁਖਨ ਗਹਿ ਲਇਓ ਲੀਨੋ ਧਾਮ ਬੁਲਾਏ ਦੁਖਤਾ ਦਈ ਪਿਵਾਹੇ ਕਹਿ ਜਾਨ ਦੇਸ਼ ਕੋ ਰਾਏ ਬਚਨ ਸੁਨਤ ਨਿਰਿਪਤ ਨਿਰਿਪ੍ਰਿਸ ਭਰਿਓ ਛੂੜ ਰਾਮ ਕੋ ਜਾਪ ਦੁਖਤਾ ਦਈ ਵਿਵਾਹੇ ਤੇਹ ਜਾ ਕੇ ਮਾਏ ਨਾ ਬਾਪ ਰਾਜਾ ਬਾਜ ਚਉ ਪਈ ਮਾਏ ਨਾ ਬਾਪ ਜਾਨੀਅਤ ਜਾ ਕੋ ਦੁਖਤਾ ਕਹੂ ਦੀਜੀਅਤ ਆ ਕੋ ਯਾ ਕੋ ਪੇ ਬਾਂਧ ਕਰ ਮਾਰੋ ਰਾਣੀ ਦੁਖਤਾ ਸਹਿਤ ਸੰਘਾਰੋ ਰਾਣੀ ਬਚਨ ਸੁਨਤ ਡਰ ਗਈ ਚੀਨਤ ਕਛੂ ਪਾਏਨ ਭਈ ਯਾ ਤੇ ਮਾਤਾ ਨਹਿ ਮਰੀਏ ਸੁਤਾ ਸਹਿਤ ਇਹ ਜੀਤ ਨਿਕਰੀਏ ਰਾਣੀ ਏਕ ਮੰਗਾਏ ਪਿਟਾਰੋ ਦੁਹਨ ਦੁਹੂ ਕਿਨਾਰੇ ਡਾਰੋ ਏਕ ਪਿਟਾਰੋ ਔਰ ਮੰਗਾਇਓ ਵਹਿ ਪਿਟਾਰ ਤੇ ਭੀਤਰ ਪਾਇਓ ਦੋਹਰਾ ਅੰਤਰ ਹੂ ਕੇ ਪਿਟਾਰ ਮੈਂ ਡਾਰੇ ਰਤਨਾ ਪਾਰ ਤੇ ਢਕਨੋ ਦੈ ਦੁਤੀ ਮੈਂ ਦਈ ਮਿਠਾਰੀ ਡਾਰ ਚੌਪਈ ਦੁਤੀ ਪਿਟਾਰੀ ਮਿਠਾਈ ਡਾਰੀ ਵਹਿ ਪਿਟਾਰ ਨਹਿ ਦੇ ਦਿਖਾਰੀ ਸਭ ਕੋ ਦ੍ਰਿਸ਼ਟ ਸ੍ਰੀਨੀ ਆਵੈ ਤਾ ਕੋ ਭੇਦ ਨਾ ਕੋ ਪਾਵੈ ਪਠੇ ਚੇਰੀ ਹੈ ਨਿਰਪਤ ਬੁਲਾਇਓ ਗਹਿ ਬਹੀਆ ਸਭ ਸਦਨ ਦਿਖਾਇਓ ਹਮ ਕਾ ਤੁਮ ਤੇ ਨੈਕ ਨਾ ਡਰ ਹੈ ਬਿਨ ਤਬ ਕਹਿ ਸਗਾਈ ਕਰ ਹੈ ਰਾਣੀ ਬਾਚ ਦੋਹਰਾ ਚਿਤ ਕੋ ਸੋਗ ਨਿਵਾਰ ਕੈ ਰਾਵ ਕਚਹਿਰੀ ਜਾਓ ਤਬ ਹਿਤ ਧਰੀ ਬਣਾਏ ਕਹਿ ਚਲੋ ਮਿਠਾਈ ਖਾਓ ਚਉ ਪਈ ਛੋਰ ਪਿਟਾਰ ਪਕਵਾਨ ਖਵਾਇਓ ਵਹਿ ਕਛ ਭੇਦ ਰਾਏ ਨਹਿ ਪਾਇਓ ਪੁਨਿਹ ਕਹਿਆ ਕਹਿਓ ਦਾਨ ਕਰ ਦੀਜੈ ਮੇਰੋ ਕਹਿਓ ਮਾਨ ਨਿਰਪਲੀਜੈ ਜਾ ਪਿਟਾਰੀ ਤੇ ਛੋਰ ਦਿਖਾਇਓ ਅਤ ਡਰ ਜਾ ਮਾਤਾ ਮਨ ਆਇਓ ਅਭੀ ਮੋਕੋ ਪਕੜ ਨਿਕਰ ਹੈ ਬਹਰੋ ਬਾਂਧ ਮਾਰ ਹੀ ਡਰ ਹੈ ਹੋ ਇਹ ਠੌਰ ਆਨ ਤ੍ਰੀ ਮਾਰਿਓ ਅਬ ਉਪਾਏ ਕਿਆ ਕਰੋ ਵਿਚਾਰਿਓ ਕਾਸੋ ਕਹੋ ਸੰਗ ਕੂ ਨਾਹੀ ਇਹ ਚਿੰਤਾ ਤਾ ਕੇ ਮਨ ਮਾਹੀ ਦੋਹਰਾ ਸ਼ਸਤਰ ਅਸਤਰ ਘੂਰਾ ਨਹੀਂ ਸਾਥੀ ਸੰਗ ਨਾ ਕੋਏ ਆਤ ਮੁਸ਼ਕਲ ਮੋਕੋ ਬਣੀ ਕਰਤਾ ਕਰੇ ਸੋ ਹੋਏ ਸਾਥੀ ਕੋ ਸੰਗ ਨਹੀਂ ਕਾਸੋ ਕਰੋ ਪਕਾਰ ਮਨਸਾ ਬਾਚਾ ਕਰਮਨਾ ਮੋਹੇ ਹਨ ਹੈ ਨਿਰਧਾਰ ਖਾਏ ਮਿਠਾਈ ਰਾਵਤ ਤਬ ਕੀਓ ਪਿਟਾਰੋ ਦਾਨ ਵਹਿ ਵਿਆਹ ਤਹਿ ਲੈ ਗਇਓ ਅਧਿਕ ਹਿਰਦੈ ਸੁਖ ਮਾਨ ਦੁਖਤਾ ਜਮਾਤਾ ਸਹਿਤ ਜੀਵ ਦਇਓ ਪਠਾਏ ਸਭ ਦੇਖ ਦਿਨ ਕਾਢਿਓ ਨਿਰਪਹਿ ਮਿਠਾਈ ਖਵਾਏ ਚਉ ਪਈ ਬੰਤਾ ਚਰਿਤ ਹਾਥ ਨਹਿ ਆਇਓ ਦੇਵ ਦੈਤ ਕਿਨੂੰ ਨਹਿ ਪਾਇਓ ਤ੍ਰਿਆ ਚਰਿੱਤਰ ਨਾ ਕਿਸੁ ਕਹੀਐ ਚਿਤ ਮੈਂ ਸਮਝ ਮੋਨ ਹੋਇ ਰਹੀਐ ਇਤ ਸ੍ਰੀ ਚਰਿੱਤਰ ਪਖਿਆਨੇ ਤ੍ਰਿਆ ਚਰਿੱਤਰੇ ਮੰਤਰੀ ਭੂਪ ਸੰਵਾਦੇ 84 ਵੋ ਚਰਿੱਤਰ ਸਮਾਪਤ ਮਸੋ ਮਸਤਫਿਉ ਚਉ ਪਈ ਉਰੀ ਚੰਗ ਉੱਚ ਸਰਵ ਰਾਜਾ ਜਾ ਕੀ ਤੁਲ ਕਹੂੰ ਨਹਿ ਸਾਜਾ ਰੂਪ ਕਲਾ ਤਾ ਕੀ ਵਰਨਾਰੀ ਮਨ ਹੋ ਕਾਮ ਕੰਦਲਾ ਪਿਆਰੀ ਦੋਹਰਾ
ਇੰਦਰਨਾਥ ਜੋਗੀ ਹਤੋ ਸੋ ਤਹਿਨਿਕ ਸਿਉ ਆਏ ਚਰਨਨ ਤੇ ਝਾਈ ਪਰੀ ਰਾਣੀ ਲਇਓ ਬੁਲਾਏ ਚੌਪਈ ਜੋਗੀ ਦੇ ਅੰਜਨ ਤਹਿ ਆਵੇ ਗੁੜਕੇ ਬਲਕੇ ਬਹੁੜ ਜਾਵੇ ਜਿਸੀ ਠੌਰ ਚਾਹੇ ਤਿਸ ਜਾਵੇ ਭਾਂਤ ਭਾਂਤ ਕੇ ਭੋਗ ਕਮਾਵੇ ਭਾਂਤ ਭਾਂਤ ਕੇ ਦੇਸ ਨਿਹਾਰੇ ਭਾਂਤ ਭਾਂਤ ਕੀ ਪ੍ਰਭਾ ਵਿਚਾਰੇ ਅੰਜਨ ਬਲ ਤੇ ਕੋ ਨਾ ਪਾਵੇ ਤੁਸੀਂ ਠੌਰ ਰਣੀਆਂ ਲੈ ਜਾਵੇ ਦੋਹਰਾ ਭਾਂਤ ਭਾਂਤ ਕੇ ਦੇਸ ਮੈਂ ਭਾਂਤ ਭਾਂਤ ਕਰ ਗੌਣ ਐਸੇ ਸੁਕਨ ਬਲੋਕ ਨ੍ਰਿਪ ਪਰ ਰੀਝਤ ਕੌਣ ਚੌਪਈ ਅਭ ਯਹ ਭੇਦ ਰਾਵ ਲਖ ਪਾਵਾ ਦ ਕੋ ਮਨ ਮਾਜ ਬਸਾਵਾ ਚਿਤ ਮੈਂ ਕਹਿਓ ਕੌਣ ਬਿਦ ਕੀਜੈ ਯਾ ਤੇ ਨਾਸਤਰੀਆ ਕਰਦੀ ਜੈ ਰਾਜਾ ਤਹਾਂ ਆਪ ਚਲ ਆਇਓ ਪਾਇਨ ਕੋ ਖਰ ਕੋ ਨਾ ਜਤਾਇਓ ਸੇਜ ਸੋਤ ਜੋਗੀ ਹਨਿਆ ਰਿਹੋ ਕਾਢ ਕਿਰਪਾਨ ਮਾਰ ਹੀ ਡਾਰਿਓ ਚੌਪਈ ਗੁੜਕਾ ਹੁਤੋ ਹਾਥ ਮਹਿ ਲਹਿਓ ਜੁਗੀ ਹੈ ਡਾਰ ਕੁਠਰੀਹਿ ਦਿਓ ਸਰੋਨ ਪੋਸ਼ ਬਸਤਰਨ ਸੋ ਡਾਰਿਓ ਸੋਵਤ ਰਾਣੀ ਕਛ ਨਾ ਵਿਚਾਰਿਓ ਦੋਹਰਾ ਜੁਗਿਆ ਹੂ ਕੇ ਬਕੱਤਰ ਤੇ ਪਤੀਆ ਲਿਖੀ ਬਣਾਏ ਰਾਣੀ ਮੈਂ ਬੇਖਰਚ ਹੋ ਕਛ ਮੁਝ ਦੇਹੋ ਪਠਾਏ ਚੌਪਈ ਇਸੀ ਭਾਂਤ ਲਿਖੀ ਨਿਤ ਇਸੀ ਭਾਂਤ ਲਿਖ ਨਿਤ ਪਠਾਵੈ ਸਭ ਰਾਣੀ ਕੋ ਦਰਪ ਚਰਾਵੈ ਧਨੀ ਹੁਤੀ ਨਿਰਧਨ ਹੋਇ ਗਈ ਨਿਰਭੁ ਡਾਰ ਚੇਤੇ ਦਈ ਜੋ ਨਿਰਭਤਾਨ ਇਸਤਰੀ ਤੇ ਪਾਵੇ ਟਕਾ ਟਕਾ ਕਰਦੇ ਜਨ ਲੁਟਾਵੇ ਤੇ ਸੋ ਤਨ ਸੋ ਕੇਲ ਕਮਾਵੇ ਤੇ ਸੋ ਤਨ ਸੋ ਕੇਲ ਕਮਾਵੇ ਤਾਂ ਕਿ ਨਿਕਟ ਨਾ ਕਬਹੂ ਜਾਵੇ ਆਵੇ ਸਭ ਕੋ ਧਨ ਲਇਓ ਚੁਰਾਈ ਸੋ ਤਿਨ ਕੇ ਗ੍ਰਹਿ ਭੀਖ ਮੰਗਾਈ ਸੋ ਤਨ ਕੇ ਗ੍ਰਹਿ ਭੀਖ ਮੰਗਾਈ ਲੈ ਠੀਕ ਰੋ ਹਾਥ ਬਿਹਾਰੈ ਭੀਖ ਸੋਤ ਤਾਕੂ ਨਹਿ ਡਾਰੈ ਦੁਆਰ ਦੁਆਰ ਤੇ ਭੀਖ ਮੰਗਾਈ ਦਰਬ ਹੋਤੋ ਸੋ ਰਹਿਓ ਨਾ ਕਾਈ ਭੂਖਨ ਮਰਤ ਦੁਖਤ ਅਤ ਭਈ ਟੂਕ ਟੂਕਨ ਹੀ ਮੰਗਤ ਮਰ ਗਈ ਇਤ ਸ੍ਰੀ ਚਰਿੱਤਰ ਪਖਿਆਨੇ ਪੁਰਖ ਚਰਿੱਤਰੇ ਮੰਤਰੀ ਭੂਖ ਸੰਵਾਦੇ 85 ਵੋ ਚਰਿੱਤਰ ਸਮਾਪਤ ਮਸੋ ਮਸਤਾਫਿਊ ਦੋਹਰਾ ਚਾਮ ਰੰਗ ਕੇ ਦੇਸ ਮੈਂ ਇੰਦਰ ਸਿੰਘ ਥੋ ਨਾਥ ਸਗਲ ਸੈਨ ਚਤਰੰਗਨੀ ਅਮਿਤ ਚੜ੍ਹਤ ਤੇ ਸਾਧ ਚੰਦਰ ਕਲਾ ਤਾਕੀ ਤ੍ਰਿਆ ਜਾਸਮ ਤ੍ਰਿਆ ਨਾ ਕੋਏ ਜੋ ਬਹੁ ਚਾਹੇ ਸੋ ਕਰੇ ਜੋ ਭਾਖ ਹੈ ਸੋ ਹੋਏ ਚੌਪਈ ਸੁੰਦਰ ਏਕ ਸਗੀ ਤਹਿ ਰਹੇ ਤਾਸੋ ਨਿਹ ਰਾਵ ਨਿਰਵਹਿ ਰਾਣੀ ਅਧਿਖ੍ਰਿਤੈ ਮੈਂ ਜਰਈ ਜਾਸੋ ਪ੍ਰੀਤ ਅਧਿਕ ਨਿਰਿਪ ਕਰਈ ਗਾਂਧੀ ਇੱਕ ਖੱਤਰੀ ਤਹਿ ਭਾਰੋ ਫਤਿਹ ਚੰਦ ਨਾ ਮਾਂ ਉਜਿਆਰੋ ਸੋ ਤਿਨ ਚੇਰੀ ਬੋਲ ਪਠਾਇਓ ਕਾਮ ਕਿਲ ਤੇ ਸਾਧ ਕਮਾਇਓ ਭੋਗ ਕਮਾਦ ਗਰਭ ਰਹਿ ਗਇਓ ਚੇਰੀ ਦੋ ਸਰਾਬ ਸਿਰ ਦਇਓ ਰਾਜਾ ਮੋਸੋ ਭੋਗ ਕਮਾਇਓ ਤਾ ਤੇ ਪੂਤ ਸਪੂਤ ਉਪਜਾਇਓ ਨਿਰਪੇਹ ਭੇਦ ਲਹਿਓ ਚੁੱਪ ਰਹਿਓ ਤਾਸੋ ਪ੍ਰਗਟ ਨਾ ਮੁਖ ਤੇ ਕਹਿਓ ਮੈਂ ਯਾਸੋ ਨਹਿ ਭੋਗ ਕਮਾਇਓ ਚੇਰੀ ਪੁੱਤਰ ਕਹਾਂ ਤੇ ਪਾਇਓ ਦੋਹਰਾ ਫਤਿਹ ਚੰਦ ਕੋ ਨਾਮ ਲੈ ਚੇਰੀ ਲਈ ਬੁਲਾਏ ਮਾਰ ਆਪਣੇ ਹਾਥ ਹੀ ਗੜ ਹੈ ਦਈ ਗਡਾਏ ਇਤ ਸ੍ਰੀ ਚਰਿੱਤਰ ਪਖਿਆਨੇ ਪੁਰਖ ਚਰਿੱਤਰੇ ਮੰਤਰੀ ਭੂਪ ਸੰਵਾਦੇ 86 ਵੋ ਚਰਿੱਤਰ ਸਮਾਪਤ ਮਸੋ ਮਸਤਫਿਊ ਦੋਹਰਾ ਰਾਜਾ ਏਕ ਪਟੰਤ ਕੋ ਚੰਦਰ ਸਿੰਘ ਤੇ ਨਾਮ ਪੂਜਾ ਸ੍ਰੀ ਜਤਨਾਥ ਕੀ ਕਰਤਾ ਠੂੰ ਜਾਪ ਜਾਓ ਪਈ ਚੰਦਰ ਪ੍ਰਭਾ ਤਾ ਕੇ ਤ੍ਰੀ ਘਰ ਮੈਂ ਕੋਵਿਦ ਸਭ ਹੀ ਰਹਿਤ ਹੁਨਰ ਮੈਂ ਤਾਕੋ ਹੇਰ ਨਿਤ ਨਿਰਪ ਜੀਵੈ ਤੇ ਹੇਰੇ ਬਿਨ ਪਾਨ ਨਾ ਪੀਵੇ ਏਕ ਪਟੰਤੀ ਸੋ ਏਕ ਪਟੰਤੀ ਏਕ ਪਟੰਤੀ ਸੋ ਬਹੁ ਅਟਕੀ ਭੂਲ ਗਈ ਸਭ ਹੀ ਸੁਧ ਘਟਕੀ ਰਾਹ ਦਿਸ ਤੇ ਬੋਲ ਪਠਾਵੇ ਕਾਮ ਕਲਾ ਤੇ ਸੰਗ ਕਮਾਵੇ ਭੋਗ ਕਮਾਦ ਰਾਵ ਗ੍ਰਹਿ ਆਇਓ ਤਾਕੋ ਰਾਣੀ ਤੁਰਤ ਛੁਪਾਇਓ ਨਿਰਪਹਿ ਅਧਿਕ ਮਦ ਆਨ ਪੀਰਾਇਓ ਕਰਕੇ ਮਤ ਖਾਟ ਪਰ ਡਾਰਿਓ ਨਿਰਪਹਿ ਅਧਿਕ ਮਦ ਆਨ ਪਿਆਰਿਓ ਕਰਕੇ ਮਤ ਖਾਟ ਪਰ ਡਾਰਿਓ ਦੁਹਰਾ ਤਾਕੋ ਖਲਰੀ ਸਵਾਨ ਕੀ ਲਈ ਤੁਰਤ ਪਹਿਰਾਏ ਰਾਜਾ ਜੂਕੇ ਦੇਖਤੇ ਗ੍ਰਹਿ ਕੋ ਦਇਓ ਪਠਾਏ ਚੌਪਈ ਆਪ ਨਿਰਪਤ ਸੋ ਬਚਨ ਉਚਾਰੋ ਸੁਣੋ ਨਾਥੇ ਸਵਾਨ ਤਿਹਾਰੋ ਮੋਹ ਕੋ ਅਧਿਕ ਪ੍ਰਾਨ ਤੇ ਪਿਆਰੋ ਯਾ ਕੋ ਜਿਨ ਪਾਹਨ ਤੁਮ ਮਾਰੋ ਦੋਹਰਾ ਸਤ ਸਤ ਤਪ ਨਿਰਪ ਕਹਿਓ ਤਾਹੇ ਟੂ ਕਰੋ ਡਾਰ ਆਗੈ ਹੋਵੈ ਕੈ ਨਿਕਸਿਓ ਸਕਿਓ ਨਾ ਮੂੜ ਵਿਚਾਰ ਇਤ ਸ੍ਰੀ ਚਰਿੱਤਰ ਪਖਿਆਨੇ ਤ੍ਰਿਆ ਚਰਿੱਤਰੇ ਮੰਤਰੀ ਭੂਪ ਸੰਵਾਦੇ 87 ਸੁਵੋਂ ਚਰਿੱਤਰ ਸਮਾਪਤ ਮਸੋ ਮਸਤਫਿਊ ਦੋਹਰਾ ਇੰਦਰਦੱਤ ਰਾਜਾ ਹਤੋ ਗੋਖਾ ਨਗਰ ਮਝਾਰ ਕੰਜ ਪ੍ਰਭਾ ਰਾਣੀ ਰਹਿ ਜਾ ਕੋ ਰੂਪ ਅਪਾਰ ਸਰਬ ਮੰਗਲਾ ਕੋ ਭਵਨ ਗੋਖਾ ਸਹਿਰ ਮਝਾਰ ਊਚ ਨੀਚ ਰਾਜਾ ਪ੍ਰਜਾ ਸਭ ਤੇ ਕਰਤ ਜੁਹਾਰ ਚੌਪਈ ਤਾਂ ਕਿ ਭਵਨ ਸਗਲ ਚਲ ਆਵਹਿ ਆਨ ਗੌਰ ਕੋ ਸੀਸ ਝੁਕਾਵਹਿ ਕੁੰਕਮ ਔਰ ਅਚਤਨ ਲਾਵਹਿ ਭਾਂਤ ਭਾਂਤ ਕੇ ਧੂਪ ਜਗਾਵਹਿ ਦੋਹਰਾ
ਭਾਂਤ ਭਾਂਤ ਦੇ ਪਰਕਰਮਾ ਭਾਂਤ ਭਾਂਤ ਸਿਰ ਨਿਆਏ ਪੂਜ ਭਵਾਨੀ ਕੋ ਭਵਨ ਬਹੁਰ ਬਸੇ ਗ੍ਰਹਿ ਆਏ ਚੌਪਈ ਨਰ ਨਾਰੀ ਸਭ ਤੈ ਜਲ ਜਾਹੀ ਅਛਤ ਧੂਪ ਕੁੰਕੁਮ ਮਹਿਲਾਹੀ ਭਾਂਤ ਭਾਂਤ ਕੇ ਕੀਰਤਨ ਗਾਵੇ ਸਰਬ ਮੰਗਲਾ ਕੋ ਸਿਰ ਨਿਆਵੇ ਜੋ ਇੱਛਾ ਕੋ ਮਨ ਮੈਂ ਧਰੈ ਜਾਏ ਭਵਾਨੀ ਪਵਨ ਉਚਰੈ ਪੂਰਨ ਭਾਵਨਾ ਤਿਨ ਕੀ ਹੋਈ ਬਾਲ ਬ੍ਰਿਧ ਜਾਨਤ ਸਭ ਕੋਈ ਦੋਹਰਾ ਫਲਤ ਆਪਣੀ ਭਾਵਨਾ ਯਾ ਮਹਿ ਭੇਦ ਨਾ ਕੋਏ ਭਲੇ ਭਲੋ ਭਲੇ ਕੋ ਹੋਤ ਹੈ ਬੁਰੋ ਬੁਰੇ ਕੋ ਹੋਏ ਚੇਤ ਚੇਤਰ ਅਸ਼ਟਮੀ ਕੇ ਦਿਵਸ ਉਤਸਵ ਤੇ ਠਾਂ ਹੋਏ ਊਚ ਨੀਚ ਰਾਜਾ ਪ੍ਰਜਾ ਰਹੇ ਨਾ ਕਰਮੈ ਕੋਏ ਚੌਪਈ ਦਿਵਸ ਅਸ਼ਟਮੀ ਕੋ ਜਬ ਆਇਓ ਜਾਤਰੀ ਏਕ ਰਾਨੀ ਹੈ ਪਾਇਓ ਤਾਸ ਭੋ ਕਰਤ ਮਨ ਭਾਵੈ ਕਾਤ ਇਹ ਕੁਹੁ ਹਾਥ ਨਾ ਆਵੈ ਯਹ ਵਿਚਾਰ ਚਿਤ ਮਹਿ ਆਇਓ ਜਾਤਰੀ ਕਹਿ ਪਿਛਵਾਰ ਸਦਾਇਓ ਤਾਸੋ ਕਾਤ ਯਹ ਬਦ ਰਾਖੀ ਪ੍ਰਗਟ ਰਾਵ ਜੂ ਤਨ ਯੋ ਭਾਖੀ ਜਾਨਸ ਮਿਤ ਪਿਛਵਾਰੇ ਆਵਾ ਬਦ ਸੰਕੇਤ ਯੋ ਬਚਨ ਸੁਨਾਵਾ ਸਖੀਏ ਸਹਿਤ ਕਾਲ ਮੈਂ ਜੈ ਹੋ ਪੂਜ ਗੌਰ ਜਾ ਕੋ ਗ੍ਰਹਿ ਹੋ ਦੁਹਰਾ ਜੋ ਕੂ ਹਮਰੋ ਹਿਤੂ ਤਹਿ ਮਿਲਿਓ ਮੋਹਿ ਆਏ ਭੇਦ ਰਾਵ ਕਛ ਨਾ ਲਹਿਓ ਮੀਤ ਤਹਿ ਗਈ ਜਿਤਾਏ ਸਵਈਆ ਰਾਨੀ ਪਛਾਨੀ ਕੇ ਮੰਦਰ ਕੇ ਰਾਨੀ ਪਛਾਨੀ ਕੇ ਮੰਦਰ ਕੇ ਪਿਛਵਾਰੇ ਹੈ ਮੇਰੋ ਖਰੋ ਸੁਖਦਾਈ ਚਾਹਤ ਬਾਤ ਕਹਿਓ ਸੁਖਚੈ ਤਬ ਕੀਨੀ ਹੈ ਬੈਠਣ ਮੈਂ ਚਤੁਰਾਈ ਪੂਛ ਸਕੀ ਆਪਣੀ ਮਿਸ ਹੀ ਉਤ ਪਿਆਰੇ ਕੋ ਐਸੀ ਸਿਹਟ ਬਤਾਈ ਸਾਥ ਚਲੋਂਗੀ ਹੋਂ ਕਾਲ ਚਲੋਂਗੀ ਮੈਂ ਦੇਵੀ ਕੋ ਦੇਹਰੋ ਪੂਜਨ ਮਾਈ ਚੌਪਈਓ ਨ੍ਰਿਪ ਸੋ ਕਹਿ ਪ੍ਰਗਟ ਸੁਣਾਈ ਮੀ ਤਹਿ ਤੈ ਸਹੇਟ ਬਤਾਈ ਭਵਨ ਭਵਾਨੀ ਕਹਿ ਮੈਂ ਜੈ ਹੋਂ ਪੂਜ ਮੰਗਲਾ ਕੋ ਫਿਰ ਐ ਹੋਂ ਦੋਹਰਾ ਜੋ ਕੁ ਹਮਰੋ ਹਿਤੂ ਤਹਿ ਮਿਲਿਓ ਮੋਹਿ ਆਏ ਭੇਦ ਕਛੂ ਨ੍ਰਿਪ ਨਾ ਲਖਿਓ ਮੀਤ ਤਹਿ ਗਈ ਜਿਤਾਏ ਯੋ ਕਹਿ ਕੇ ਰਾਨੀ ਉਠੀ ਕਰਿਓ ਮੀਤ ਗ੍ਰਹਿ ਗੌਣ ਨਿਰਪੁਤ ਪ੍ਰਫੁੱਲਤ ਚੇਤ ਭਇਓ ਗਈ ਸਿਵਾ ਕੇ ਭੌਣ ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤ੍ਰ ਮੰਤਰੀ ਭੂਪ ਸਵਾਦੇ 88 ਵੋ ਚਰਿਤ੍ਰ ਸਮਾਪਤ ਮਸੋ ਮਸਤਭਿਉ ਚੌਪਈ ਮਨ ਜਾ ਦੇਸ ਜਾ ਟਿਕ ਰਹੇ ਕਾਜ ਕਿਰਸਾਨੀ ਕੋ ਨਿਰਭਏ ਰਹਿਣ ਦਿਨਾ ਖੇਤਨ ਮੈਂ ਰਹੀ ਰਾਮ ਸਿਹੀ ਨਾਮਾ ਜਾ ਕਹੇ ਰਾਧਾ ਨਾਮ ਨਾਰ ਗ੍ਰਹਿ ਤਾਂ ਕੇ ਕਛੂ ਨਾ ਲਾਜ ਰਹਿ ਤਨਵਾ ਕੇ ਨਿਤ ਉਠ ਬਾਗਵਾਨ ਪੈ ਜਾਵੇ ਭੋਗ ਕਮਾਏ ਬਹੁਰ ਗ੍ਰਹਿ ਆਵੇ ਲੈ ਸਤੂਗਾ ਪਤ ਔਰ ਸਿਧਾਈ ਚਲੀ ਚਲੀ ਮਾਲੀ ਪਹਿ ਆਈ ਬਸਤਰ ਸ਼ੋਰ ਕੈ ਭੋਗ ਕਮਾਇਓ ਤੇ ਸਤੂਗਾ ਕੀ ਕਰੀ ਬਣਾਇਓ ਦੋਹਰਾ ਸਤੂਗਨ ਕਰੀ ਬਣਾਏ ਕਹਿ ਤਾਂ ਮੈਂ ਵਧਿਓ ਬਣਾਏ ਸਤੂ ਸਤੂਆ ਹੀ ਸੋ ਜਾਣ ਕੈ ਕਰੀ ਨਾ ਚੀਨਿਓ ਜਾਏ ਚੌਪਈ ਭੋਗ ਕਰਤ ਭਾਮਨ ਸੁਖ ਪਾਇਓ ਜਾਮਕ ਤਾਸੋ ਕੇਲ ਕਮਾਇਓ ਮਾਲੀ ਕੇ ਗ੍ਰਹਿ ਤੇ ਜਬ ਆਈ ਬਸਤਰ ਆਪਣੋ ਲਿਓ ਉਠਾਈ ਲੈ ਸਤੂਆ ਨਿਜ ਪਦ ਪੈ ਗਈ ਸ਼ੋਰ ਬਸਤਰ ਹੇਤ ਤੇ ਭਈ ਸ਼ੋਰਤ ਬਸਤਰ ਹੇਤ ਤੇ ਭਈ ਹਾਥੀ ਹੇਰ ਚੌਕ ਜੜ ਰਹਿਓ ਤੁਰਤ ਬਚਨ ਤਬ ਹੀ ਤ੍ਰੀ ਕਹਿਓ ਸੋਭਤ ਹੁਤੀ ਸੁਪਨ ਮੋਹਿ ਆਇਓ ਕਰੀ ਮਤ ਪਾਛੇ ਤਬ ਧਾਇਓ ਮੈਂ ਡਰ ਪੰਡਤ ਲਇਓ ਬੁਲਾਈ ਜੋ ਉਨ ਕਹਿਓ ਸੋ ਕਿਰਿਆ ਕਮਾਈ ਦੋਹਰਾ ਸਤੂਵਨ ਕਰੀ ਬਣਾਏ ਕੈ ਦੰਤਨ ਚਾਬੈ ਕੋਏ ਤਾਕੋ ਗੈਬਰ ਮਤ ਕੋ ਕਬਹੂ ਤਰਾਸ ਨਾ ਹੋਏ ਫੂਲ ਗਏ ਜੜ ਬਾਰ ਸੁਨ ਭੇਦ ਨਾ ਸਕਿਓ ਪਾਏ ਸਤੁਨ ਕਰੀ ਤੁਰਾਏ ਕਹਿ ਮੋਹੇ ਤ੍ਰਿਆ ਲਇਓ ਬਚਾਏ ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤ੍ਰੇ ਮੰਤਰੀ ਭੂਪ ਸੰਵਾਦੇ 89 ਸੋ ਚਰਿਤ੍ਰ ਸਮਾਪਤ ਮਸੋ ਮਸਤਭਿਉ ਦੋਹਰਾ ਸਹਿਰ ਇਟਾਵਾ ਮਹਿਤੋ ਨਾਨਾ ਨਾਮ ਸੁਨਾਰ ਸਹਿਰ ਇਟਾਵਾ ਮੈਂ ਹੋਤੋ ਨਾਨਾ ਨਾਮ ਸੁਨਾਰ ਤਾ ਕੀ ਅਤ ਹੀ ਦੇਹ ਮੈਂ ਦੀਨੋ ਰੂ ਮਰਾਰ ਚੌਪਈ ਜੋ ਤ੍ਰੀ ਤਾ ਕੋ ਨੈ ਨਿਹਾਰੇ ਆਪਨ ਕੋ ਕਰ ਧਨ ਵਿਚਾਰੇ ਜਾ ਕੇ ਰੂਪ ਤੁਲ ਕੋ ਨਾਹੀ ਯੋ ਕਹਿ ਕੇ ਅਬਲਾ ਬਲ ਜਾਹੀ ਦੋਹਰਾ ਦੀਪ ਕਲਾ ਨਾਮਾ ਹੁਤੀ ਦੁਹਤਾ ਰਾਜ ਕੁਮਾਰ ਅਮਦਰਪਤਾ ਕੇ ਰਹੇ ਦਾਸੀ ਰਹੇ ਹਜ਼ਾਰ ਪਠੇ ਏਕ ਤਿਨ ਸਹਿਚਰੀ ਲਇਓ ਸੁਨਾਰ ਬੁਲਾਏ ਰਹਿਣ ਦਿਨਾ ਤਾਸੁ ਰਮੇ ਅਧਗ ਚਿਤ ਸੁਖ ਪਾਏ ਚੌਪਈ ਰਾਤ ਦਿਵਸ ਤੇ ਧਾਮ ਬੁਲਾਵੇ ਕਾਮ ਕੇਲ ਤੇ ਸੰਗ ਕਮਾਵੇ ਪ੍ਰੀਤ ਮਾਨ ਤੇ ਸਾਲ ਬਿਹਾਰੇ ਵਾ ਕੇ ਲੀਏ ਪ੍ਰਾਣ ਦੇ ਡਾਰੇ ਏਕ ਦਿਵਸ ਤੇ ਧਾਮ ਬੁਲਾਇਓ ਤਬ ਲੋ ਪਿਤਾ ਕੇ ਗ੍ਰਹਿ ਆਇਓ ਕਛੂ ਨਾ ਚਲਿਓ ਜਤਨੇ ਕੀਨੋ ਅੰਜਨ ਆਜ ਵਿਦਾ ਕਰਦੀ ਨੋ ਦੁਹਰਾਧਕ ਮੂੜ ਤਾ
ਅਦਕ ਮੂੜਤਾ ਕੋ ਪਿਤਾ ਸਕਿਉ ਭੇਦ ਨਹਿ ਚੀਨ। ਆਖਨ ਅੰਜਨ ਆਂਜ ਤ੍ਰੀ ਮੀਤ ਵਿਦਾ ਕਰਦੀਨ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤ੍ਰੇ ਮੰਤਰੀ ਭੂਪ ਸੰਵਾਦੇ ਨੱਬੇਵੋਂ ਚਰਿਤ੍ਰ ਸਮਾਪਤ। ਮਸੋ ਮਸਤਾ ਫਿਊ ਦੂਹਰਾ ਗੋਬਿੰਦ ਚੰਦ ਨਰੇਸ਼ ਕੇ ਮਾਧਵ ਨਾਲ ਨਿਜ ਮੀਤ। ਪੜ੍ਹੇ ਵਿਆਕਰਨ ਸ਼ਾਸਤਰ ਖੱਟ ਕੋਕ ਸਾਰ ਸੰਗੀਤ। ਚੌਪਈ ਮਧੁਰ ਮਧੁਰ ਧੁਨ ਬੇਨ ਬਜਾਵੈ ਜੇ ਜੋ ਕੋ ਤ੍ਰੀ ਸ਼ਰਵਣ ਸੁਣ ਪਾਵੈ। ਚਿਤ ਮੈਂ ਅਧਿਕ ਮਤ ਹੋਇ ਝੂਲੈ ਗ੍ਰਹਿ ਕੀ ਸਗਲਤਾ ਹੈ ਸਦ ਭੂਲੈ। ਪੁਰ ਵਾਸੀ ਤ੍ਰਿਪੈ ਚਲ ਆਏ ਆਏ ਰਾਏ ਤਨ ਬਚਨ ਸੁਣਾਏ ਕਹਿ ਮਾਧਵ ਨਾਲ ਕੋ ਆਪ ਮਰੀਐ ਨਾ ਤੋ ਯਾ ਕਹਿ ਦੇਸਨ ਕਰੀਐ ਦੋਹਰਾ। ਇਹ ਹਮਰੀ ਇਸਤਰੀਨ ਕੇ ਲੇਤ ਚਿਤ ਬਿਰਮਾਏ ਜੋ ਹਮ ਸਭ ਕੋ ਕਾਢੀਐ ਤੋ ਇਹ ਰਾਖੀਐ ਰਾਏ। ਚਾਉ ਬਈ ਤੋਰ ਰਾਵ ਤਬ ਜਲਜ ਮੰਗਾਏ ਭਾਂਤ ਵਿਛਾਉਣਾ ਕੀ ਵਿਛਵਾਏ ਸਗਲ ਸਗੀ ਤੇ ਪਰ ਬੈਠਾਈ ਭਾਂਤ ਭਾਂਤ ਕੀ ਪ੍ਰਭਾ ਬਣਾਈ। ਮਾਧਵ ਨਾਲ ਕੋ ਬੋਲ ਪਠਾਇਸ ਤਮਨ ਸਭਾ ਭੀਤਰ ਬੈਠਾਇਸ। ਰੀਝ ਵਿਪਰ ਤਬ ਏਨ ਬਜਾਈ ਸਭ ਇਸਤਰਨ ਕੇ ਚਿੱਤ ਸੁਭਾਈ। ਦੋਹਰਾ ਸਭ ਅਬਲਾ ਮੋਹਤ ਪਈ ਨਾਥ ਸੁਣ ਪਾਏ ਸਭਨ ਕੇ ਤਨ ਸੋ ਗਏ ਕਮਲ ਪੱਤਰ ਲਪਟਾਏ। ਚਉ ਬਈ ਮਾਧਵ ਨਾਲ ਨਿਰਭ ਤੁਰਤ ਨਿਕਾਰਿਓ ਵਿਪਰ ਜਾਨ ਜੀ ਤੇ ਨਹਿ ਮਾਰਿਓ ਕਾਮਾਵਤੀ ਨਗਰੀ ਚਲ ਆਇਓ ਕਾਮ ਕੰਦਲਾ ਸੋ ਹਿਤ ਪਾਇਓ। ਦੋਹਰਾ ਕਾਮ ਸੈਨ ਰਾਜਾ ਜਹਾਂ ਤੇਹ ਦਿਜ ਪਹੁੰਚਿਓ ਜਾਏ ਪ੍ਰਗਟ ਤੀਨ ਸਹਿ ਸਾਠ ਤ੍ਰੀ ਨਾਚਤ ਜਹਾਂ ਮਨਾਏ। ਚਉ ਬਈ ਮਾਧਵ ਤੌਣ ਸਵਾ ਮਹਿ ਆਇਓ ਆਣ ਰਾਵ ਕੋ ਸੀਸ ਝੁਕਾਇਓ ਸੂਰ ਬੀਰ ਬੈਠੇ ਬਹੁ ਜਹਾਂ ਨਾਚਤ ਕਾਮ ਕੰਦਲਾ ਤਹਾਂ। ਦੋਹਰਾ ਚੰਦਨ ਕੀਰਤਨ ਕੰਚੁਕੀ ਕਾਮਾ ਕਸੀ ਬਣਾਏ ਅੰਗੀਆ ਹੀ ਸਭ ਕੋ ਲਖੈ ਚੰਦਨ ਲਖਿਓ ਨਾ ਜਾਏ। ਚੰਦਨ ਕੀ ਲੈ ਬਾਸਨਾ ਭਵਰ ਬੈਠਿਓ ਆਏ ਸੋ ਤਿਨ ਕੁਛ ਕੀ ਬਾਉ ਤੇ ਦੀਨੋ ਤਾਹੇ ਉਠਾਏ। ਚੌਪਈ ਇਹ ਸੋ ਭੇਦ ਬਿਪਨੈ ਲਹਿਓ ਰੀਝ ਤਦਕ ਚਿਤ ਮਹਿ ਭਇਓ ਅੰਮ੍ਰਿਤ ਦਰਬ ਨਿਰਿਪ ਤੇ ਜੋ ਲੀਨੋ ਸੋ ਲੈ ਕਾਮ ਕੰਦ ਲਹਿ ਦੀਨੋ। ਦੋਹਰਾ ਅੰਮ੍ਰਿਤ ਦਰਬ ਹਮ ਜੋ ਦਇਓ ਸੋ ਇਹ ਦਇਓ ਲੁਟਾਏ ਐਸੇ ਬਿਪਰ ਫਜ਼ੂਲ ਕੋ ਮੋਹਿ ਨਾ ਰਾਖਿਓ ਜਾਏ। ਚੌਪਈ ਬਿਪਰ ਜਾਨ ਜੀ ਤੇ ਨਹਿ ਮਰੀਐ ਇਹ ਪੁਰ ਤੇ ਤੇ ਤੁਤਨ ਕਰੀਐ ਜਾ ਕੇ ਦੁਰਿਓ ਧਾਮ ਲਹਿ ਲੀਜੈ ਟੂਕ ਅਨੇਕ ਤਮਨ ਕੋ ਕੀਜੈ ਇਹ ਸਭ ਭੇਦ ਬਿਪਰ ਸੁਣ ਪਾਇਓ ਚੱਲਿਓ ਕਾਮਾ ਗ੍ਰਹਿ ਆਇਓ। ਉਪਰ ਕੋਪ ਅਧਿਕ ਨਿਰਿਪ ਕੀਨੋ ਤੇਹਿਤ ਧਾਮ ਤਿਹਾਰੋ ਚੀਨੋ। ਦੋਹਰਾ ਸੁਨਤ ਬਚਨ ਕਾਮਾ ਤੁਰਤ ਦਿਜ ਗ੍ਰਹਿ ਲਇਓ ਦੁਰਾਏ ਰਾਜਾ ਕੀ ਨਿੰਦਿਆ ਕਰੀ ਤਾਹੇ ਕਰੇ ਸੋ ਲਾਏ ਕਾਮਾ ਬਾਤ। ਚੌਪਈ ਤ੍ਰਿਗ ਇਹ ਰਾਏ ਭੇਦ ਨਹਿ ਜਾਣਤ ਤੁਮਸੇ ਚਤੁਰ ਨਸੋ ਰਿਸਥਾਨਤ ਮਹਾਮੂੜ ਨਿਰਿਪ ਕੋ ਕਾ ਕਹੀਐ ਯਾ ਪਾਪੀ ਕੇ ਦੇਸ ਨ ਰਹੀਐ। ਦੋਹਰਾ ਚਲੋ ਤਾਂ ਇੱਕੈ ਮਗ ਚਲੋ ਰਹੇ ਰਹੋ ਤਿਹ ਗਾਓ ਨਿਸਦਿਨ ਰਟੋ ਬਿਹੰਗ ਜਿਉ ਮੀਤ ਤਿਉਹਾਰੋ ਨਾਉ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।